मित इंसान ना परमात्मा की देख किन्नी अनोखी ते किन्नी अजीब जी रचना है ना। की हो गया सुखी तेनू, तू ठीक है? तू कोई सोहनी जी कह, कोई प्यारी जी कह, ये अनोखी ते अजीब जी की होया भला? ओ मीत मैं तां कहंदा पिया क्योंकि साडा जिहड़ा शरीर हैगा ना, कुदरत ने परमात्मा ने इहदे विच इन्ने रहस्या विच इहदे विच घुसोए होए ने कि आपां सारी जिंदगी अगर आपां लभी जाईए ना तां वी असीं पूरे लभ नहीं पावांगे उहनां रहस्यां नूं। अच्छा, जिवें कि? जिवें कि मैं उदाहरण दिंदा, इक साडीआं पंज ज्ञान इंद्रियां हुंदीआं ने, देखणा, सुंघणा, टेस्ट करना, सुनना ते महसूस करना, है ना। हुंदे किन्नी फास्ट काम करदियां ने इह ते सानूं किस तरह बचांदियां ने। फॉर एग्जाम्पल आपां कोई गुलाब जामुन खानी है, पहले टैंपरेचर चैक होएगा, गर्म, वो कहूगी नहीं खाने नहीं है, टैंपरेचर कहूगा हाँ ओके, जिदा ही अखां दे कोल आई कहूगी नो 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 इहदे पर कुछ चल रहा है, अखां ने कहना हाँ ठीक है, जिदा ही नक दे कोल आई कहना बदबू आती है, पता नहीं किन्ने दिन की पई है, जे नक ने कहता हाँ क्या खुशबू है, फिर जिदा ही जीभ दे कोल आई कोई कौड़ी है नहीं, जिदा जीभ ने कहता हाँ टेस्टी, फेटिड विच जाके गिरेगी ये, मतलब किन्ने सेंसर लगे हुए ने, सिक्योरिटी गार्ड दे किन्ने जबरदस्त है, और ये रोज हर सैकेंड हुंदा है, किन्नी फास्ट हुंदा है, ये पांच ज्ञान इंद्रियां इस तरीके नाल सानू बचांदियां ने। वाह बड़ा रहस्य है, वाह सुखी तू तो बड़ी कमाल दी गल करती वैसे अज, है ना। ते ये सारेयां दे कोल है, तुहाडे सारेयां दे कोल है, साडे सारेयां दे कोल है, पैदा हुंदे सारी ये सेंसर ते ये जिहड़ी कह लो पावर सानू कुदरत ने दित्ती है जी। वैसे सही क्या सुखी तू, है ना, मैं भी यहो जे बहुत सारे वाक्य सुने जिदा तू कह कि अजीब जी गल्लां, बिल्कुल अजीब और अनोखिया, हाँ अनोखिया चीजा, जिवें कि कहंदे हुंदे आ कि जे साडे शरीर दे विच 1% पानी दी कमी हो जावे, जे साडे शरीर दे विच 1% पानी दी कमी हो जावे तां कहंदे आ कि सानूं प्यास लगनी शुरू हो जांदी है। अच्छा, है ना। ते जे साडे शरीर दे विच 10% पानी दी कमी हो जावे तां कहंदे आ कि उहदी बंदे दी जिहड़ी आ मौत हो जांदी है। अच्छा, तैनू पता ही आ कि 3 दिनों तक जे असीं पानी ना पीए तां डीहाइड्रेशन ते प्यास दे नाल साडी मौत हो सकती है। वाओ, मतलब तां ही कई बार मैं नोटिस किया, कई बार आपां बीमार हुंदे आ जां साना कोई दिक्कत हुंदी है तां आपां नूं डॉक्टर कई बार कहिंदा वी पानी दी कमी हो गई है, इहनूं ओरस दा घोल पिलाओ, है ना, पानी पिलाओ जां लिक्विड दे उपर वध रखो इहनूं तां कि पानी दी कमी होणी शुरू हो जांदी तां फिर खतरनाक स्थिति पैदा हो जांदी। बिल्कुल सही कहा मीत। सो कहिंदे हुंदे ना कि सानूं हमेशा थोड़ी थोड़ी देर बाद पानी पींदे रहना चाहिदा या जदों वी सानूं किते प्यास लगे सानूं इह नहीं सोचना चाहिदा कोई ना असीं पहलां काम कर लईए, है ना। सो जो चीज़ जदों सानूं प्यास लगदी कहिंदे नाल दे नाल जिहड़ा पानी उह पींदे रहना चाहिदा थोड़ी थोड़ी। ते इक गल होर सुखी, तैनूं पता ही है जिहड़ा साडा दिमाग आ ਉਹ 3 to 6 minutes ਤੱਕ ਸਿਰਫ ਆਕਸੀਜਨ, ਬਿਨਾਂ ਆਕਸੀਜਨ ਤੋਂ ਸਿਰਫ ਜ਼ਿੰਦਾ ਰਹਿ ਸਕਦਾ ਹੈ। ਉਸ ਤੋਂ ਬਾਅਦ ਉਹ ਕਹਿੰਦੇ ਆ ਕਿ ਉਹ ਕੰਮ ਕਰਨਾ ਜਿਹੜੇ ਆ ਉਹ ਘੱਟ ਜਾਂਦੇ ਆ, ਉਹਦੇ ਜਿਹੜੀ 3 to 6 minutes ਤੱਕ ਬਿਨਾਂ ਆਕਸੀਜਨ ਤੋਂ ਅਸੀਂ ਕੰਮ ਕਰ ਸਕਦੇ ਹਾਂ, ਉਸ ਤੋਂ ਬਾਅਦ ਅਸੀਂ ਕੰਮ ਦੀ ਜਿਹੜੀ ਆ ਉਹ ਘੱਟਣਾ ਸ਼ੁਰੂ ਹੋ ਜਾਂਦਾ। ਅੱਛਾ, ਮਤਲਬ ਡੈਡ ਹੋਣਾ ਸ਼ੁਰੂ ਹੋ ਜਾਂਦਾ ਇਸ ਤਰੀਕੇ ਨਾਲ ਕਹਿ ਸਕਦੇ ਹੈਗੇ। ਵਾਓ, ਮਤਲਬ ਤੁਸੀਂ ਦੇਖੋ ਕਿ ਕਿੰਨੇ ਰਹੱਸ, ਕਿੰਨੀਆਂ ਅਜੀਬ ਅਜੀਬ ਜੀਆਂ ਚੀਜ਼ਾਂ ਨੇ, ਔਰ ਉਹ ਸਾਰੀਆਂ ਚੀਜ਼ਾਂ ਸਾਡੇ ਅੰਦਰ ਹੈ ਅਤੇ ਸਾਨੂੰ ਹੀ ਨਹੀਂ ਪਤਾ ਹੈ, ਹੈ ਨਾ। ਬੋਡੀ ਬਾਰੇ ਕਿਹਾ ਜਾਂਦਾ ਕਿ 70% ਬੋਡੀ ਸਾਡੀ ਪਾਣੀ ਹੈ, ਲੇਕਿਨ ਬ੍ਰੇਨ ਬਾਰੇ ਮੈਂ ਸੁਣਿਆ ਕਿ 80% ਤੱਕ ਸਾਡਾ ਬ੍ਰੇਨ ਪਾਣੀ ਹੈ, ਇਸ ਲਈ ਪਾਣੀ ਪੀਂਦੇ ਰਹੋ ਬਾਈ। ਸੋ ਇੱਦਾਂ ਦੇ ਰਹੱਸੇ ਹੋਰ ਬਹੁਤ ਸਾਰੇ ਹੈ ਨਾ ਮੀਤ, ਮੈਂ ਐਕਸਾਈਟਡ ਹਾਂ ਸੁਣਨ ਵਾਸਤੇ, ਹੈ ਨਾ ਮੀਤ। ਤੁਹਾਨੂੰ ਪਤਾ ਦੁਨੀਆਂ ਦੇ ਵਿੱਚ ਇੱਕ ਐਸਾ ਸੱਪ ਹੈ ਜਿਹੜਾ ਹਰ ਸੈਕਿੰਡ 0.5 ਕਹਿ ਲਓ ਮਿੰਨੀ ਸੈਂਟੀਮੀਟਰ ਦੇ ਹਿਸਾਬ ਨਾਲ ਵੱਧਦਾ ਹੈ ਹਰ ਸੈਕਿੰਡ, ਔਰ ਹਰ 200 seconds ਦੇ ਵਿੱਚ ਉਹ 1 meter ਤੱਕ ਲੰਬਾ ਹੋ ਸਕਦਾ ਹੈ। ਅੱਛਾ, ਉਹ ਜੋ ਕਿਹੜਾ ਸੱਪ ਆ? ਹਾਂ, ਔਰ ਇੱਕ ਖਾਸ ਗੱਲ ਹੋ ਰਿਹਾ ਇਹਦੇ ਵਿੱਚ ਸੱਪ ਦੇ ਵਿੱਚ ਕਿ ਉਹ ਜੇ ਉਹ ਭੁਲੇਖੇ ਨਾਲ ਆਪਣੇ ਕਿਸੇ ਅੰਗ ਨੂੰ ਟੱਚ ਕਰ ਲਵੇ, ਹਾਂ ਕਿਸੇ ਵੀ ਅੰਗ ਨੂੰ ਆਪਣੇ ਟੱਚ ਕਰ ਲਵੇ, ਪੂੰਛ ਨੂੰ ਕਿਤੇ ਵੀ, ਤਾਂ ਉਹ ਮਰ ਜਾਂਦਾ ਹੈ। ਹੈਂ, ਇਹੋ ਜੋ ਕਿਹੜਾ ਸੱਪ ਆ? ਇਹੋ ਜੋ ਸੱਪ ਨੋਕੀਆ ਦੇ ਫੋਨ 'ਚ ਹੁੰਦਾ ਗੇਮ ਦੇ ਵਿੱਚ। ਤੂੰ ਵੀ ਨਾ ਸੁਖੀ, ਝੱਲਾ ਹੀ ਹੋਇਆ ਰਹਿੰਦਾ ਆ, ਮਜ਼ਾਕ ਕਰਨ ਦੀ ਤੇਰੀ ਆਦਤ ਨਾ ਜਾਂਦੀ ਹੋਈ ਨਹੀਂ ਗੀ ਮਿੱਤ। ਪਰ ਮੈਂ ਸੀਰੀਅਸ ਤੈਨੂੰ ਇੱਕ ਗੱਲ ਹੋਰ ਦੱਸਦਾ ਹੈਗਾ ਕਿ ਇੱਕ ਬਹੁਤ ਸਾਰੇ ਰਹੱਸੇ ਜਿੱਦਾਂ ਆਪਾਂ ਗੱਲ ਕਰ ਰਹੇ ਸੀ, ਚਲੋ ਫਨੀ ਗੱਲ ਹੋ ਗਈ, ਸਾਡੇ ਬਹੁਤ ਸਾਰੇ ਰਹੱਸਾਂ ਵਿੱਚ ਇੱਕ ਰਹੱਸ ਹੈ, ਪੂਰੀ ਦੁਨੀਆਂ ਦੇ ਵਿੱਚ ਸਿਰਫ 1% ਲੋਕ ਨੇ, ਸਿਰਫ 1% ਲੋਕ ਹੈ ਜਿਹੜੇ ਆਪਣੀ ਕੂਹਣੀ ਨੂੰ ਜੀਭ ਦੇ ਨਾਲ ਟੱਚ ਕਰ ਸਕਦੇ ਨੇ। ਕੂਹਣੀ ਨੂੰ ਜੀਭ ਦੇ ਨਾਲ? ਹਾਂ, ਤੂੰ ਕਰਕੇ ਦੇ, ਟਰਾਈ ਕਰਕੇ ਦੇ, ਦੂਜੀ ਵਾਂਗ ਕਰਕੇ ਦੇ ਲੈ ਟਰਾਈ। ਨਹੀਂ ਹੋ ਰਿਹਾ? ਤੂੰ ਕਰਕੇ ਦੇਖਾ। ਮੈਂ ਵੀ ਨਹੀਂ ਕਰ ਪਾ ਰਿਹਾ, ਮੈਂ ਕਿਹੜੇ 1% ਜਾ ਹੋ ਰਿਹਾ। ਤੁਸੀਂ ਟਰਾਈ ਕਰੋ, ਤੁਸੀਂ ਉਹਨਾਂ 1% ਲੋਕਾਂ ਦੇ ਵਿੱਚ ਹੈਗੇ ਹੋ ਕਿ ਨਹੀਂ? ਮੈਂ ਨਹੀਂ ਹੋ ਰਿਹਾ, ਮੇਰੇ ਤਾਂ ਬਾਈ ਨਹੀਂ ਉੱਪਰ ਹੋ ਰਹੀ। ਦੇਖੋ 1% ਦੇ ਵਿੱਚ ਕਿੰਨੇ ਕੁ ਲੋਕ ਆਉਂਦੇ ਹੈਗੇ? ਅਸੀਂ ਦੋਨੋਂ ਤਾਂ ਹੈ ਨਹੀਂ ਕਿ ਉਹਨਾਂ 1% ਦੇ ਵਿੱਚੋਂ, ਤੁਸੀਂ ਟਰਾਈ ਕਰਕੇ ਦੇਖੋ ਕਿ ਤੁਸੀਂ ਉਹਨਾਂ 1% ਲੋਕਾਂ ਦੇ ਵਿੱਚੋਂ ਹੋ ਜਾਂ ਨਹੀਂ। ਠੀਕ ਆ, ਨਹੀਂ ਹੋ ਰਿਹਾ ਨਾ? ਮੈਂ ਬਹੁਤ ਟਰਾਈ ਕੀਤਾ, ਨਹੀਂ ਹੋ ਰਿਹਾ। ਨਹੀਂ ਹੋ ਰਿਹਾ, ਤੇਰੇ ਤੋਂ ਵੀ ਤਾਂ ਨਹੀਂ ਹੋਇਆ। ਅੱਛਾ ਠੀਕ ਹੈ, ਮੇਰੇ ਤੋਂ ਨਹੀਂ ਹੋ ਰਿਹਾ, ਲੇਕਿਨ ਤੈਨੂੰ ਇੱਕ ਗੱਲ ਹੋਰ ਦੱਸਦੀ ਆ, ਮੈਂ ਤੁਹਾਨੂੰ ਦੱਸਦਾ ਜਿਹੜੀ ਮੇਰੇ ਤੋਂ ਹੁੰਦੀ ਹੈ।
अच्छा 1% लोग दुनिया च इस तरह के भी है ने तो सिर्फ 1% ही है अच्छा जे अपनी जीभ नाल अपनी नोज़ नू टच कर लेंगे ने मतलब अपनी जीभ नू अपने नक नाल टच कर सकते हैं तो उन्होंने मैं आंदा 1% करके दिखा हाँ करके दिखा मैं तो हूँ ही देख वाह वो तेरी सच्ची होगी चल तू करके ट्राई करके देख नहीं होना मेरे तो रेडीमेड तो भी मर्जी कुछ तुम ट्राई करके देखो माड़ा जहा यह भी 1% पूरी दुनिया 1% लोग ही है जो इस तरह कर सकते हैं अपने नक् न चल मान लिया हुण तूं ना 1% लोकां दे विच्चों हैगा आ बिल्कुल मेरे तो ता ना कोनी वाली हुई है ते ना जी ना वाली हुई है दोनों ते नहीं आंदी चल अज आप रहस्यमय जिहड़ियां तू है ना गल्लां दस ले सो एक गल ये भी हैगी है सुखी की कहिंदे हुंदे कि किसी भी इंसान दे कोल कोई खुशी आंदी है ना जां असीं कहिंदे हुंदे असीं बहुत ज़्यादा खुश हां हाँ खुश हुंदे आ ते तैनूं पता ही है खुशी जिहड़ी उह सिर्फ 9 दिनां तक रहिंदी है 9 दिनां तों बाद उह खुशी जिहड़ी आ उह घटनी शुरू हो जांदी है ਪਰ ਇਨਸਾਨ ਕੋਈ ਖੁਸ਼ ਹੈਗਾ ਅਗਰ ਕਿਸੇ ਵੀ ਵਜ੍ਹਾ ਕਰਕੇ ਕਿਸੇ ਵੀ ਵਜ੍ਹਾ ਜਿੰਨੀ ਮਰਜ਼ੀ ਵੱਡੀ ਖੁਸ਼ੀ ਹੋਵੇ ਜਿੰਨੀ ਮਰਜ਼ੀ ਵੱਡੀ ਖੁਸ਼ੀ ਹੋਵੇ ਖੁਸ਼ ਵੀ ਹੋਵੇ ਹਾਂ ਉਹ ਸਿਰਫ 9 ਦਿਨ ਤੱਕ ਹੀ ਖੁਸ਼ ਰਹੂਗਾ 9 ਦਿਨਾਂ ਤੋਂ ਬਾਅਦ ਮੈਂ ਹੁਣ ਤੂੰ ਮੰਨ ਲੈ ਤੇਰੀ 5 ਕਰੋੜ ਦੀ ਲਾਟਰੀ ਵੀ ਨਿਕਲ ਗਈ ਅੱਛਾ ਠੀਕ ਹੈ ਤੈਨੂੰ 9 ਦਿਨ ਤੱਕ ਉਹਦੀ ਬੜੀ ਖੁਸ਼ੀ ਰਹੇਗੀ ਕਿ ਹਾਏ ਮੈਨੂੰ ਲਾਟਰੀ ਨਿਕਲੀ ਲਾਟਰੀ ਨਿਕਲੀ ਤੇ 9 ਦਿਨਾਂ ਤੋਂ ਬਾਅਦ ਨਾ ਉਹ ਘਟਨੀ ਸ਼ੁਰੂ ਹੋ ਜਾਏਗੀ ਵਾਓ ਇਹ ਵੀ ਇੱਕ ਰੋਚਕ ਤੱਥ ਹੈ ਵਾਕਈ ਮਤਲਬ 9 ਦਿਨ ਤੱਕ ਬੰਦੇ ਦੇ ਉੱਪਰ ਉਹ ਖੁਸ਼ੀ ਰਹਿੰਦੀ ਹੈਗੀ 9ਵੇਂ ਦਿਨ ਤੋਂ ਬਾਅਦ ਉਹ ਖੁਸ਼ੀ ਘਟਨੀ ਸ਼ੁਰੂ ਹੋ ਜਾਂਦੀ ਹੈ वैसे बड़ा मजा आ रहा मीत मैं इन गल्ला सुन के मैं है ना और भी अपना हाँ हूँ तो तेन मजा आना ही है नाले तेरी 5 करोड़ की लाटरी चू बोली है हाँ तू गल गल जब बोलते सच्ची निकले फिर स्वाद आवे ना चल च असली भी निकले होगी पर तू मैं पहला कुछ खुवा के लैके आ चल ना लाटरी पा के आंदा मीत तेन एक होर रहस्य दसदा अपने बारे अखा बारे अखा बारे हाँ जी सा फील ना जुड़ी हुई है अच्छा जो बंदा रोंदा है ना तेन पता रोना 2 तरह का होंगे हाँ। एक होंदा है खुशी दे हंजू एक होंदे है दुख दे हंजू सुने ना हाँ बिल्कुल सुने ये सब ने सुने लेकिन किसी नूं ए नहीं पता केड़ा खुशी दा हंजू हैगा है ओ साडी सज्जी अख दे विचों पहला निकलदा है अच्छा जदों मतलब असी खुशी हुंदे जाने ज्यादा खुशी होवे ते रोना आंदा ओ साडी राइट अख चो निकलदा है जदों दुख हुंदा बंदे नूं बहुत दुखी हुंदा है उदों भी रोंदे आ पर लेकिन पहला हंजू साडी खब्बी अख दे विचों निकलदा है सच्ची मैं वैसे कदे ये गल नोट नहीं की थी पर हुण जिवें तू सुखी दस्सिया ना कि जदों असीं खुश हुंदे आ तां सज्जी अख दे विचों हंझू निकलदा है जदों दुख च असीं रोंदे आ तां खब्बी मैं हुण जदों अगली वारी पक्का है जदों भी रोई खुशी च आ कोई ना कोई इस सिचुएशन दे विच अगर है गया है चीज मैं नोट करा तुसीं नोट जरूर करियो ਤੇ ਸੁੱਖੀ ਤੂੰ ਅੱਖਾਂ ਦੀ ਗੱਲ ਕੀਤੀ ਹੈ ਮੈਂ ਵੀ ਅੱਜ ਜਿਵੇਂ ਆਪਾਂ ਹਨਾ ਰਹੱਸਮਈ ਗੱਲਾਂ ਕਰ ਰਹੇ ਹਾਂ ਸੋ ਇੱਕ ਲੇਡੀ ਆ ਹਨਾ ਉਹ ਕਿਸੇ ਵੀ ਇਨਸਾਨ ਨੂੰ ਦੇਖ ਕੇ ਚਾਹੇ ਉਹ ਬੱਚਾ ਆ ਚਾਹੇ ਉਹ ਬਜ਼ੁਰਗ ਹੈ ਕੋਈ ਵੀ ਇਨਸਾਨ ਆ ਹਨਾ ਉਹਨੂੰ ਦੇਖ ਕੇ ਸਕੈਨ ਕਰ ਲੈਂਦੀ ਹੈ ਮਤਲਬ ਕਿ ਉਹਦਾ ਐਕਸਰੇ ਕਰ ਲੈਂਦੀ ਹੈ ਮਤਲਬ ਦੇਖ ਕੇ ਉਹ ਸਕੈਨ ਕਰ ਦਿੰਦੀ ਹੈ ਹਾਂ ਐਕਸਰੇ ਕਰ ਲੈਂਦੀ ਹੈ ਮਤਲਬ ਉਹ ਕਿਸੇ ਵੀ ਇਨਸਾਨ ਨੂੰ ਦੇਖਦੀ ਹੈ ਨਾ ਤਾਂ ਉਸ ਇਨਸਾਨ ਨੂੰ ਉਹ ਦੇਖਦੇ ਹੀ ਦੱਸ ਸਕਦੀ ਹੈ ਕਿ ਇਹਨੂੰ ਕੀ ਬਿਮਾਰੀ ਹੈ ਸੱਚੀ ਇਦਾਂ ਦੀ ਲੇਡੀਜ਼ ਦੁਨੀਆ 'ਚ ਹੈਗੀ ਹੈ ਹਾਂ ਤੇ ਤੈਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਹੈਗਾ ਹੈ ਅਸੀਂ ਸਰਚ ਕਰਕੇ ਕੁਛ ਵੀ ਕੱਢ ਸਕਦੇ ਕਿਸੇ ਬੰਦੇ ਦੀ ਕੋਈ ਵੀ ਡਿਟੇਲ ਕੱਢ ਸਕਦੇ ਹਾਂ ਤੇ ਉਹਦਾ ਨਾਮ ਹੈਗਾ ਹੈ ਨਤਾਸ਼ਾ ਡੈਮਕਿਨਾ ਨਤਾਸ਼ਾ ਡੈਮਕਿਨਾ ਹਾਂ ਤੇ ਤੈਨੂੰ ਪਤਾ ਹੀ ਆ ਉਹ ਸਿਰਫ 10 ਸਾਲ ਦੀ ਸੀ ਜਦੋਂ ਉਹਦੇ ਵਿੱਚ ਇਹ ਪਾਵਰ ਆ ਗਈ ਸੀ ਵਾਓ ਮਤਲਬ ਦੇਖੋ ਕਿੱਡੀ ਵੱਡੀ ਗੱਲ ਹੈਗੀ ਹੈ ਕਿ ਮਸ਼ੀਨਾਂ ਡਿਜ਼ਾਈਨ ਕੀਤੀਆਂ ਗਈਆਂ ਐਕਸਰੇ ਕਰਨ ਵਾਸਤੇ ਤੇ ਉਹ ਲੇਡੀ ਜਿੰਦੀ ਜਾਗਦੀ ਅੱਖਾਂ ਦੇ ਨਾਲ ਹੀ ਬੰਦੇ ਦਾ ਐਕਸਰੇ ਕਰਕੇ ਦੱਸ ਦਿੰਦੀ ਕਿ ਇਹਨੂੰ ਕੀ ਬਿਮਾਰੀ ਹੈਗੀ ਹੈ ਮਤਲਬ ਇਹ ਰਹੱਸੇ ਤੇ ਇਹ ਸੌਫਟਵੇਅਰ ਵੀ ਕੁਦਰਤ ਨੇ ਇਨਸਾਨ ਦੇ ਸ਼ੀਰਾਂ ਦੇ ਵਿੱਚ ਪਾਇਆ ਹੋਇਆ ਹੈ ਬਿਲਕੁਲ ਸੋ ਅਸੀਂ ਕਹਿ ਸਕਦੇ ਕਿ ਸਾਡੇ ਕੋਲ ਕਿੰਨੀਆਂ ਪਾਵਰਸ ਹੈ ਕਿੰਨੀਆਂ ਸ਼ਕਤੀਆਂ ਹੈਗੀਆਂ ਨੇ ਵਾਕੀ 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 ਵਾਹ ਮੈਂ ਤਾਂ ਮਤਲਬ ਆ ਰਹੱਸੇ ਤੇ ਇਹ ਗੱਲਾਂ ਬਾਤਾਂ ਸੁਣ ਕੇ ਨਾ ਮੈਨੂੰ ਪ੍ਰਾਊਡ ਜਿਹਾ ਫੀਲ ਹੋਣ ਲੱਗਿਆ ਵਾਕੀ ਯਾਰ ਅਸੀਂ ਇਨਸਾਨ ਮਤਲਬ ਇੰਨੇ ਰਹੱਸੇਮਈ ਤੇ ਇੰਨੀਆਂ ਤਾਕਤਾਂ ਇੰਨੀਆਂ ਸ਼ਕਤੀਆਂ ਸਾਨੂੰ ਮਿਲੀਆਂ ਹੋਈਆਂ ਪਰਮਾਤਮਾ ਵੱਲੋਂ ਸਾਨੂੰ ਪਤਾ ਹੀ ਨਹੀਂ ਹੈਗਾ ਬਿਲਕੁਲ ਸਾਨੂੰ ਆਪਦੇ ਆਪ ਤੇ ਪ੍ਰਾਊਡ ਹੋਣਾ ਚਾਹੀਦਾ ਹੈ ਮੈਨੂੰ ਬਿਲਕੁਲ ਪ੍ਰਾਊਡ ਹੋਣਾ ਚਾਹੀਦਾ ਹੈ ਸਰੀਰ ਮਿਲਿਆ ਆ ਚੱਲ ਹੁਣ ਆਪਾਂ ਗੱਲਾਂ ਬਾਤਾਂ ਕਰ ਹੀ ਰਹੇ ਹਾਂ ਮੈਂ ਇੱਕ ਗੱਲ ਕਹਿੰਦੀ ਹਾਂ ਤੈਨੂੰ ਜੇ ਮੈਂ ਤੈਨੂੰ ਕਹਾਂ ਕਿ ਤੇਰੀ 2.5 ਕਰੋੜ ਰੁਪਏ ਦੀ ਲਾਟਰੀ ਨਿਕਲੀ ਤੇਰੇ ਕੋਲ 2.5 ਕਰੋੜ ਰੁਪਏ ਹੈਗਾ ਹੈ ਮੇਰੇ ਕੋਲ 2.5 ਕਰੋੜ ਰੁਪਏ ਹੈਗਾ ਹੈ ਹਾਂ ਤਾਂ ਤੂੰ ਕੀ ਮਹਿਸੂਸ ਕਰੇਂਗਾ ਹੁਣ ਹੈਗਾ 2.5 ਕਰੋੜ ਹਾਂ ਤੇਰੇ ਕੋਲ 2.5 ਕਰੋੜ ਰੁਪਏ ਹੈਗਾ ਇਸ ਟਾਈਮ ਨਹੀਂ ਗੱਪ ਮਾਰ ਰਹੀ ਹੈ ਤੂੰ ਦੱਸ ਮੇਰੇ ਕੋਲ ਕਿੱਥੇ 2.5 ਕਰੋੜ ਰੁਪਏ ਕੀ ਗੱਲਾਂ ਕਰੀ ਜਾਂਦੀ ਮੈਂ ਕਹਿ ਰਹੀ ਹਾਂ ਤੇਰੇ ਕੋਲ 2.5 ਕਰੋੜ ਰੁਪਏ ਹੈਗਾ ਹੁਣੇ ਹੈਗਾ ਹਾਂ ਹੁਣੇ ਹੈਗਾ ਚੱਲੀ ਕਿਆ ਗੱਲਾਂ ਕਰ ਯਾਰ ਮੰਨਿਆ ਕਿ ਮੇਰਾ ਦਿਮਾਗ ਮਤਲਬ ਗੱਲਾਂ ਸੁਣਦਾ ਪਿਆ ਸਮਝਦਾ ਪਿਆ ਪਰ ਆ ਮੇਰਾ ਖੋਪੜ ਤਾਂ ਹੈਗਾ ਨਾ ਮੈਨੂੰ ਇੰਨੀ ਸਮਝਤਾ ਹੈਗੀ ਨਾ ਕਿ ਮੇਰੇ ਕੋਲ ਕਿਆ ਚੀਜ਼ ਹੈਗੀ ਆ ਕਿਆ ਨਹੀਂ ਹੈਗੀ ਨਹੀਂ ਹੈਗੇ ਮੇਰੇ ਕੋਲ 2.5 ਕਰੋੜ ਰੁਪਏ ਦੱਸ ਕਿੱਥੇ ਸਾਬਤ ਕਰਕੇ ਦਿਖਾ ਦੇਖ
ਕਹਿੰਦੇ ਆ ਕਿ ਜੇ ਸਾਡੇ ਸਰੀਰ ਦੇ ਹਨਾ ਜਿਹੜੇ ਆ ਅੰਗ ਹੈ ਜਿੰਨੇ ਵੀ ਅੰਗ ਹੈਗੇ ਹਨਾ ਜੇ ਉਹਦੀ ਅਸੀਂ ਸਾਇੰਸਫਿਕੀ ਜੇ ਅਸੀਂ ਉਹਦੀ ਸਾਇੰਟਿਫਿਕ ਦੇ ਵਿੱਚ ਜੇ ਅਸੀਂ ਉਹਨੂੰ ਰੁਪਈਆਂ ਦੇ ਵਿੱਚ ਕੱਢੀਏ ਨਾ ਤਾਂ ਉਹਦੀ ਕੀਮਤ 28 ਕਰੋੜ ਰੁਪਏ ਦੇ ਕਰੀਬ ਹੈ ਮਤਲਬ ਸਾਡੇ ਸਰੀਰ ਦੀ ਸਾਇੰਟਿਫਿਕ ਵੈਲਿਊ ਜਿਹੜੀ ਹੈਗੀ ਆ ਉਹ 28 ਕਰੋੜ ਦੇ ਕਰੀਬ ਹੈ ਜਿੰਨੇ ਵੀ ਸਾਡੇ ਬੋਡੀ ਦੇ ਵਿੱਚ ਪਾਰਟਸ ਹੈ ਦਿਲ ਹੈ ਲੰਗਸ ਹੈ ਜੋ ਵੀ ਹੈ ਉਹਦੀ ਕੁੱਲ ਮਿਲਾ ਕੇ ਕੀਮਤ ਜਿਹੜੀ ਉਹ 28 ਕਰੋੜ ਰੁਪਏ ਬਣਦੀ ਹੈ ਸਾਇੰਟਿਫਿਕ ਵੈਲਿਊ ਸਾਡੇ ਸ਼ੀਰ ਦੀ 28 ਕਰੋੜ ਰੁਪਏ ਦੇ ਕਰੀਬ ਕਰੀਬ ਹੈਗੀ ਹੈ ਹੁਣ ਤੂੰ ਮੰਨਦਾ ਤੇਰੇ ਕੋਲ 28 ਕਰੋੜ ਰੁਪਏ ਹੈਗੇ ਸਾਰੇ ਜਾਣੇ ਨੇ ਕਦੇ ਵੀ ਇਹ ਨੀ ਕਹਿਣਾ ਸਾਡੇ ਕੋਲ ਕੁਛ ਨੀ ਹੈਗਾ ਅਸੀਂ 28 ਕਰੋੜ ਰੁਪਇਆ ਨਾਲ ਲੈ ਕੇ ਘੁੰਮ ਰਹੇ ਮੀਤ ਮੇਰੇ ਕੋਲ 28 ਕਰੋੜ ਰੁਪਇਆ ਮੇਰੇ ਕੋਲ ਵੀ 28 ਕਰੋੜ ਹੈ 28 ਕਰੋੜ ਤੋਂ ਵੱਧ ਹੈ ਦਿਮਾਗ ਦੀ ਤਾਂ ਅਸੀਂ ਅਜੇ ਵੈਲਿਊ ਕੱਢੀ ਹੀ ਨਹੀਂ ਹਨਾ ਯਾਰ ਮੈਂ ਮਤਲਬ ਕਰੋੜਪਤੀ ਬਣ ਗਿਆ ਸਾਰੇ ਕਰੋੜਪਤੀ ਹੈ ਤਾਂ ਪ੍ਰਾਊਡ ਜਿਹਾ ਫੀਲ ਹੋਣ ਲੱਗ ਗਿਆ ਚਲੋ ਇਹਨੂੰ ਖੁਸ਼ੀ ਜ਼ਿਆਦਾ ਹੋ ਰਹੀ ਹੈ ਇਹ ਖੁਸ਼ੀ ਹੈ ਨਾ ਥੋੜੀ ਇਹਦੀ ਘੱਟ ਕਰਕੇ ਮੀਤ ਤੂੰ ਤਾਂ ਮਤਲਬ ਵਾਲੀਓ ਨੌਲੇਜ ਇਕੱਠੀ ਕਰੀ ਫਿਰਦੀ ਹੈ ਮਤਲਬ ਕਰੋੜ ਰੁਪਇਆ ਇੰਨੀ ਹਰੀ ਇੰਨੀ ਸਾਰੀ ਚੀਜ਼ਾਂ ਬਾਰੇ ਤੂੰ ਦੱਸਿਆ ਮਤਲਬ ਬੰਦਾ ਥੋੜ੍ਹੀ ਜਿਹੀ ਘਬਰਾਹਟ ਜਿਹੀ ਵੀ ਹੋਣ ਲੱਗ ਗਈ ਵੀ ਜਿੰਨੀ ਤੈਨੂੰ ਨੌਲੇਜ ਸਮਝ ਹੈਗੀ ਆ ਹੁਣ ਤੂੰ ਘਬਰਾਹਟ ਦੀ ਗੱਲ ਕੀਤੀ ਤੇ ਇੱਕ ਤੈਨੂੰ ਹੋਰ ਮੈਂ ਚੀਜ਼ ਦੱਸ ਦਿੰਨੀ ਇੱਕ ਰਹੱਸਮਈ ਹਨਾ ਘਬਰਾਹਟ ਹਾਂ ਜੇ ਹੁਣ ਤੈਨੂੰ ਕਹਿੰਦੇ ਹੁੰਦੇ ਕਿ ਜਦੋਂ ਅਸੀਂ ਕੋਈ ਕੰਮ ਕਰਦੇ ਆ ਤੇ ਜੇ ਕੰਮ ਕਰਦੇ ਕਰਦੇ ਸਾਨੂੰ ਕੋਈ ਘਬਰਾਹਟ ਹੋਣ ਲੱਗੇ ਤੇ ਤੁਸੀਂ ਸ਼ੂਗਰ ਫ੍ਰੀ ਚਿੰਗਮ ਜਿਹੜੀ ਆ ਉਹ ਮੂੰਹ ਦੇ ਵਿੱਚ ਪਾ ਲਓ ਠੀਕ ਹੈ ਉਹਨੂੰ ਚਬਾਉਂਦੇ ਚਬਾਉਂਦੇ ਤੁਸੀਂ ਕੋਈ ਵੀ ਕੰਮ ਕਰੋ ਨਾ ਤੁਹਾਡੀ 90% ਘਬਰਾਹਟ ਜਿਹੜੀ ਆ ਉਹ ਘਟ ਜਾਏਗੀ ਅੱਛਾ ਉਹ ਮੈਂ ਵੀ ਨੋਟਿਸ ਕੀਤਾ ਵੈਸੇ ਆ ਜਿਹੜੇ ਅਮਰੀਕਨ ਆਰਮੀ ਵਾਲੇ ਹੈ ਕੋ ਚਿੰਗਮ ਜੀ ਚਬਾਉਂਦੇ ਰਹਿੰਦੇ ਹੁੰਦੇ ਨੇ ਹਨਾ ਕੌਨਫੀਡੈਂਸ ਲੈਵਲ ਜਿਹਾ ਵੱਜ ਜਾਂਦਾ ਹਨਾ ਪਰ ਚਵਿੰਗਮ ਚਬਾਉਣਾ ਘਬਰਾਹਟ ਘਟ ਜਾਂਦੀ ਹੈ ਹਾਂ 90% ਤੱਕ ਘਟ ਜਾਂਦੀ ਲੈ ਫਿਰ ਬਣ ਗਈ ਗੱਲ ਮੀ ਤਾਂ ਮੈਂ ਕੁੜੀ ਨੂੰ ਪ੍ਰਪੋਜ਼ ਕਰਨਾ ਮਤਲਬ ਚਵਿੰਗਮ ਲੈ ਕੇ ਫਿਰ ਚਬਾਉਣਾ ਚਬਾਉਂਦਾ ਮੈਂ ਉਹਨੂੰ ਪ੍ਰਪੋਜ਼ ਕਰ ਦਵਾਂ ਕੀ ਤੂੰ ਨਾ ਹਰ ਇੱਕ ਗੱਲ ਦਾ ਪੁੱਠਾ ਹੀ ਮਤਲਬ ਕੱਢਿਆ ਗਾ ਪੁੱਠਾ ਮਤਲਬ ਨਹੀਂ ਕੱਢ ਰਿਹਾ ਮੈਂ ਥੋੜੀ ਦੇਰ ਮਾਰੇ ਜਿਹਾ ਫਨ ਜਿਹਾ ਕਰਦਾ ਪਿਆ ਸੀਗਾ ਚਲ ਛੱਡ ਤੂੰ ਮੈਨੂੰ ਇਹ ਨੌਲੇਜ ਵਾਲੀਆਂ ਗੱਲਾਂ ਦੱਸੀਆਂ ਮੈਂ ਵੀ ਤੁਹਾਨੂੰ ਇੱਕ ਨੌਲੇਜ ਵਾਲੀ ਗੱਲ ਦੱਸਦਾ ਅੱਛਾ ਦੱਸ ਇੱਕ ਰੋਚਕ ਤੱਤ ਉਹ ਵੀ ਸਾਡੀ ਬੋਡੀ ਬਾਰੇ ਲੇਡੀਜ਼ ਬਾਰੇ ਸਪੈਸ਼ਲੀ ਅੱਛਾ ਕੁੜੀਆਂ ਅਗਰ ਕਿਸੇ ਵੀ ਇਨਸਾਨ ਨੂੰ ਮੁੰਡਾ ਹੋਵੇ ਕੁੜੀ ਹੋਵੇ ਬੱਚਾ ਹੋਵੇ ਬੁੱਢਾ ਹੋਵੇ ਅੱਛਾ ਅਗਰ ਉਸ ਇਨਸਾਨ ਨੂੰ 15 ਸੈਕਿੰਡ ਤੋਂ ਵੱਧ ਹੱਗ ਕਰਕੇ ਰੱਖਦੀਆਂ ਨੇ ਮਤਲਬ ਜਫੀ ਪਾ ਕੇ ਰੱਖਦੀਆਂ ਨੇ ਗਲੇ ਮਿਲ ਕੇ ਰਹਿੰਦੀਆਂ ਨੇ ਗਲੇ ਮਿਲਦੀਆਂ ਨੇ ਤੇ ਉਹ ਗਲੇ ਮਿਲ ਕੇ ਕੰਟੀਨਿਊ 15 ਸੈਕਿੰਡ ਤੋਂ ਉੱਪਰ ਟਾਈਮ ਬੀਤ ਜਾਂਦਾ ਹੈ ਤੇ ਇਹਦਾ ਮਤਲਬ ਉਹ ਉਹਦੇ ਉੱਤੇ ਹੱਦ ਤੋਂ ਵੱਧ ਵਿਸ਼ਵਾਸ ਕਰਦੀ ਹੈ ਉਹ ਟੈਸਟ ਤੁਸੀਂ ਵੀ ਲੈ ਸਕਦੇ ਹੋ ਤੁਹਾਡਾ ਵੀ ਹੈਗਾ ਵਿੱਚ ਤੁਸੀਂ ਵੀ ਜਵਾਬ ਦੇਣਾ ਹੈ ਉਸ ਟੈਸਟ ਤੋਂ ਤੁਹਾਡੀ ਸਾਈਕੋ ਦਾ ਪਤਾ ਲੱਗੇਗਾ ਕਿ ਤੁਸੀਂ ਕਿਸ ਮਾਨਸਿਕਤਾ ਦੇ ਬੰਦੇ ਹੋ ਅੱਛਾ ਹੁਣ ਤੂੰ ਮੇਰਾ ਟੈਸਟ ਲੈਣਾ ਮੈਂ ਤੈਨੂੰ ਸਵਾਲ ਪੁੱਛਾਂਗਾ ਤੂੰ ਨੈਚੁਰਲ ਜਵਾਬ ਦੇਣਾ ਦੇਖੋ ਝੂਠ ਨਹੀਂ ਬੋਲਣਾ ਕੁਝ ਵੀ ਬਣਾ ਕੇ ਵੀ ਨਹੀਂ ਬੋਲਣਾ ਹੈਗਾ ਜੋ ਮਨ 'ਚ ਆਇਆ ਸੱਚਮੁੱਚ ਵੀ ਹਾਂ ਆਹ ਚੀਜ਼ ਹੈ ਮੈਂ ਇੱਦਾਂ ਹੀ ਬੋਲਣਾ ਮੈਨੂੰ ਤੂੰ ਚਿੰਗਮ ਲਿਆ ਕੇ ਦੇ ਮੈਨੂੰ ਘਬਰਾਹਟ ਆ ਰਹੀ ਚਿੰਗਮ ਬਾਅਦ ਚੋਂ ਖਾਈ ਹੁਣ ਤੂੰ ਅੱਛਾ ਚੱਲ ਠੀਕ ਹੈ ਜਵਾਬ ਈਜ਼ੀ ਹੈ ਕੋਈ ਨਹੀਂ ਬਸ ਤੂੰ ਦਿਲ ਤੋਂ ਸੱਚਾ ਜਵਾਬ ਦੇਣਾ ਤੁਸੀਂ ਵੀ ਸੱਚਾ ਜਵਾਬ ਦੇਣਾ ਠੀਕ ਆ ਫਿਰ ਮੈਂ ਤੁਹਾਨੂੰ ਦੱਸਾਂਗਾ ਕਿ ਤੁਹਾਡੀ ਪਰਸਨੈਲਿਟੀ ਕਿੱਦਾਂ ਦੀ ਹੈ ਤੂੰ ਰਾਹ 'ਚ ਜਾ ਰਹੀ ਹੈ ਤੈਨੂੰ ਰਸਤੇ 'ਚ ਕੀ ਹੋਇਆ ਚਾਰ ਚਾਬੀਆਂ ਪਈਆਂ ਦਿਖੀਆਂ ਤੂੰ ਇੱਕ ਚਾਬੀ ਚੱਕਣ ਦੀ ਆਪਸ਼ਨ ਹੈ ਇੱਕ ਹੈਗੀ ਚਾਬੀ ਲੋਹੇ ਦੀ ਇੱਕ ਹੈਗੀ ਚਾਂਦੀ ਦੀ ਇੱਕ ਹੈਗੀ ਸੋਨੇ ਦੀ ਤੇ ਇੱਕ ਹੈਗੀ ਹੀਰੇ ਦੀ ਚਾਬੀ ਕਿਹੜੀ ਚਾਬੀ ਚੱਕੇਗੀ ਲੋਹੇ ਦੀ ਤੂੰ ਲੋਹੇ ਚੱਕੇਗੀ ਜੈਮ ਨੈਚੁਰਲ ਠੀਕ ਹੈ ਤੂੰ ਅੱਗੇ ਚਲੇ ਗਈ ਚੱਕਣੀ ਤਾਂ ਕੋਈ ਵੀ ਨਹੀਂ ਚਾਹੀਦੀ ਮੈਨੂੰ ਲੱਗਦਾ ਕਿ ਜੇ ਉਹ ਚਾਬੀ ਸਾਡੀ ਨਹੀਂ ਹੈਗੀ ਤਾਂ ਕੋਈ ਮਤਲਬ ਹੀ ਨਹੀਂ ਬਣਦਾ ਕਿ ਜਵਾਬ ਦੇ ਜਦੋਂ ਤੁਹਾਨੂੰ ਪੁੱਛ ਰਿਹਾ ਇਹ ਸਾਈਕੋਲੋਜੀਕਲੀ ਮਤਲਬ ਜੇ ਚੂਜ਼ ਕਰਨੀ ਹੈ ਜਾਂ ਚਾਰਾਂ ਚ ਤਾਂ ਲੋਹੇ ਦੀ ਚਾਬੀ ਤੂੰ ਲੋਹੇ ਦੀ ਚਾਬੀ ਯੂਜ਼ ਚੂਜ਼ ਕਿਸੇ ਨਾ ਕਿਸੇ ਚੀਜ਼ ਦੀ ਹੋਊਗੀ ਚਲੋ ਅੱਗੇ ਚਲੇ ਗਏ ਅੱਗੇ ਜਾ ਕੇ ਤੁਹਾਨੂੰ ਇੱਕ ਜਗ੍ਹਾ ਮਿਲੀ ਇੱਕ ਜੰਗਲ ਹੈ ਮਤਲਬ ਨੈਚੁਰਲ ਜਿਹਾ ਮਾਹੌਲ ਹੈ ਉੱਥੇ ਵਾਦੀਆਂ ਉੱਥੇ ਤੂੰ ਘਰ ਬਣਾਉਣਾ ਹੈ ਤੂੰ ਘਰ ਤੇਰੇ ਕੋਲ ਆਪਸ਼ਨ ਹੈ ਜਾਂ ਤੂੰ ਉੱਥੇ ਟੈਂਟ ਲਗਾ ਕੇ ਰਹਿ ਸਕਦੀ ਜਸਟ ਟੈਂਟ ਲਗਾਇਆ ਦੈਟਸ ਇਟ ਮੈਂ ਟੈਂਟ ਲਗਾ ਕੇ ਰਹਿਣਾ ਚਾਹੁੰਦੀ ਜਾਂ ਤੇਰਾ ਮਨ ਕਰਦਾ ਕੱਚਾ ਜਿਹਾ ਘਰ ਹੋਵੇ ਬਸ ਛੋਟਾ ਜਿਹਾ ਪਿਆਰਾ ਜਿਹਾ ਕੱਚਾ ਜਿਹਾ ਜਾਂ ਤੇਰਾ ਮਨ ਕਰਦਾ ਇੱਦਾਂ ਦਾ ਘਰ ਬਣਾ ਲੈਂਦੀ ਜਿੱਦਾਂ ਦਾ ਸਾਡੇ ਹੈਗੇ ਇਸ ਵਕਤ ਘਰ ਠੀਕ ਹੈ ਮਿੱਟਾ ਮੁੱਟ ਇੱਕ ਤੇਰੇ ਕੋਲ ਚੌਥੀ ਲਾਸਟ ਆਪਸ਼ਨ ਹੈ ਤੂੰ ਮਹਿਲ ਬਣਾਵੇਂ ਇੱਕ ਬੜਾ ਆਲੀਸ਼ਾਨ ਸ਼ਾਨਦਾਰ ਉੱਥੇ ਹੁਣ ਜਵਾਬ ਦੇ ਚਾਰਾਂ ਚੋਂ
ਜਗ੍ਹਾ ਦੇ ਹਿਸਾਬ ਨਾਲ ਦੇਖੋ ਮੈਂ ਤੁਹਾਨੂੰ ਦੱਸਦਾ ਨੈਚੁਰਲ ਜਗ੍ਹਾ ਹੈ ਇੱਕ ਨੰਬਰ ਆਚਾਰ ਫਟਾਫਟ ਜਵਾਬ ਦੇ ਵਸਤੂ ਇਹਦਾ ਦਿਲ ਤੋਂ ਕੋਈ ਕੁਝ ਬੋਹ ਨਾ ਕਰ ਤੂੰ ਜੋ ਤੇਰਾ ਦਿਲ ਕਹਿੰਦਾ ਪਿਆ ਕਰਨ ਨੂੰ ਵੀ ਹਾਂ ਮੇਰਾ ਇੱਥੇ ਮਨ ਹੈ ਆਹ ਮੇਰਾ ਮਨ ਦੈਟਸ ਇਟ ਮੈਂ ਚਾਹਾਂਗੀ ਕਿ ਵਧੀਆ ਮਹਿਲ ਹੋਵੇ ਮਹਿਲ ਹੋਵੇ ਹਾਂ ਠੀਕ ਹੈ ਮਹਿਲ ਹੋਵੇ ਹੁਣ ਲਾਸਟ ਮੇਰਾ ਸਵਾਲ ਤੂੰ ਚਾਹੁੰਦੀ ਹੈ ਉੱਥੇ ਆਸੇ ਪਾਸੇ ਐਨੀਮਲਸ ਬਰਡਸ ਜਾਂ ਪੰਛੀ ਹੋਣ ਤਾਂ ਕਿਹੜੇ ਹੋਣ ਉੱਥੇ ਸ਼ੇਰ ਹੋਵੇ ਊਂਠ ਹੋਵੇ ਸੱਪ ਹੋਵੇ ਕੁੱਤਾ ਹੋਵੇ ਬਿੱਲੀ ਹੋਵੇ ਖਰਗੋਸ਼ ਹੋਵੇ ਠੀਕ ਹੈ ਹਿਰਨਾ ਹੋਣ ਮੋਰ ਹੋਣ ਕਬੂਤਰ ਹੋਣ ਚਿੜੀਆਂ ਗਟਾਰਾਂ ਹੋਣ ਕਿਹੜੇ ਚਾਰ ਪੰਜ ਦੋ ਚਾਰ ਪੰਛੀ ਜਾਂ ਜਾਨਵਰ ਦੱਸ ਦੇਖ ਮੈਨੂੰ ਮੋਰ ਹੋਣ ਕਬੂਤਰ ਹੋਣ ਚਿੜੀਆਂ ਹੋਣ ਬਸ ਬਸ ਇੰਨਾ ਠੀਕ ਹੈ ਹੁਣ ਮੈਂ ਦੱਸਦਾ ਦੇ ਵਿੱਚ ਰੀਜ਼ਨ ਕਿਹਾ ਜਦੋਂ ਤੁਹਾਨੂੰ ਸਵਾਲ ਪੁੱਛੇ ਚਾਰ ਚਾਬੀਆਂ ਸਿੰਬਲ ਹੈ ਤੂੰ ਕਿਹਾ ਲੋਹੇ ਦੀ ਚਾਬੀ ਲੋਹੇ ਚਾਬੀ ਦਾ ਮਤਲਬ ਉਹ ਬੰਦੇ ਹਾਰਡ ਵਰਕਰ ਹੁੰਦੇ ਮਿਹਨਤ ਕਰਕੇ ਪੈਸਾ ਕਮਾਉਣਾ ਚਾਹੁੰਦੇ ਹੁੰਦੇ ਨੇ ਉਹ ਦੋ ਨੰਬਰ ਦੀ ਕਮਾਈ ਨਹੀਂ ਪਸੰਦ ਕਰਦੇ ਚਾਂਦੀ ਦੀ ਜੇ ਚਾਂਦੀ ਚੱਕਦੀ ਤਾਂ ਮੈਂ ਥੋੜ੍ਹੀ ਜਿਹੀ ਮਿਹਨਤ ਕਰਾਂ ਮੈਨੂੰ ਪੈਸਾ ਵੀ ਮਿਲ ਜੇ ਠੀਕ ਹੈ ਸੋਨੇ ਦਾ ਮਤਲਬ ਹੈਗਾ ਮਿਹਨਤ ਯਾਰ ਨਹੀਂ ਕਰਨੀ ਨਹੀਂ ਚਾਹੁੰਦੀ ਜ਼ਿਆਦਾ ਮੈਨੂੰ ਮਿਲ ਜਾਵੇ ਥੋੜ੍ਹਾ ਜਿਹਾ ਕਰਾਂ ਬਸ ਜ਼ਿਆਦਾ ਮਿਲ ਜਾਵੇ ਹੀਰੇ ਦਾ ਮਤਲਬ ਮੈਂ ਨਹੀਂ ਕਰਨੀ ਮਿਹਨਤ ਮੈਨੂੰ ਬੈਠੇ ਬੈਠੇ ਮਿਲ ਜਾਵੇ ਠੀਕ ਆ ਇਹ ਸਾਈਕੋ ਹੈ ਉਸ ਤੋਂ ਬਾਅਦ ਘਰ ਦਾ ਮਤਲਬ ਹੈ ਜੇ ਟੈਂਟ ਲਗਾ ਕੇ ਤੂੰ ਕਹਿੰਦੀ ਤਾਂ ਖਾਨਾ ਉਦੋਸ਼ ਲਈ ਲਾਈਫ ਹੈ ਟੈਂਟ ਇੱਥੇ ਹੱਥ ਲਗਾਇਆ ਹੁਣ ਪੱਟ ਕੇ ਮੈਂ ਕਿਤੇ ਹੋਰ ਵੀ ਜਾ ਸਕਦੀ ਹਾਂ ਮੈਨੂੰ ਆ ਜਾਏਗਾ ਪਸੰਦ ਹੈ ਪਰ ਕੁਛ ਦੇਰ ਲਈ ਪਸੰਦ ਮਿੱਟੀ ਦਾ ਘਰ ਦਾ ਮਤਲਬ ਹੈਗਾ ਹਾਂ ਠੀਕ ਹੈ ਕੁਛ ਸਮੇਂ ਦੇਖਦੀ ਹਾਂ ਇੱਕ ਡੇਢ ਦੋ ਸਾਲ ਉਸ ਤੋਂ ਬਾਅਦ ਤੋੜ ਤੋੜ ਕੇ ਕਿਤੇ ਹੋਰ ਚਲੇ ਜਾਂਦੇ ਆਮ ਘਰ ਬਣਾਉਣਾ ਹੈਗਾ ਠੀਕ ਹੈ ਰਹਿ ਲੈਂਦੇ ਹਾਂ ਠੀਕ ਹੈ ਜੋ ਵੀ ਹੈ ਮਹਿਲ ਦਾ ਮਤਲਬ ਹੈ ਯੈਸ ਮੈਨੂੰ ਪਸੰਦ ਹੈ ਮੈਂ ਇੱਦਾਂ ਦੀ ਲਾਈਫ ਜੀਣਾ ਚਾਹੁੰਦੀ ਹਾਂ ਪਰਮਾਨੈਂਟ ਮੈਂ ਇੱਥੇ ਰਹਿਣਾ ਚਾਹੁੰਦੀ ਪਰਮਾਨੈਂਟ ਇੱਕ ਫਿਕਸ ਕਰ ਠੀਕ ਹੈ ਆਹੜੇ ਮੈਂ ਕਿਹਾ ਮੈਂ ਸ਼ੇਰ ਰਹਿਣ ਦਾ ਮਤਲਬ ਹੈਗਾ ਜੇ ਸ਼ੇਰ ਕਹਿੰਦੀ ਤਾਂ ਬਹੁਤ ਖੁੰਖਾਰ ਪ੍ਰਵਿਰਤੀ ਦੀ ਪਰਸਨੈਲਿਟੀ ਹੁੰਦਾ ਬੰਦਾ ਉਹ ਸੱਪ ਹੋਵੇ ਉਹ ਹੋਵੇ ਤੂੰ ਮੈਨੂੰ ਕਿਹਾ ਚਿੜੀਆਂ ਗਟਾਰਾਂ ਖਰਗੋਸ਼ ਤੂੰ ਬਹੁਤ ਸਾਫਟ ਜੀ ਲੜਾਈ ਝਗੜਾ ਤੈਨੂੰ ਪਸੰਦ ਨਹੀਂ ਹੈਗਾ ਇਕਾਂਤ ਪਸੰਦ ਹੈ ਤੈਨੂੰ ਪਿਆਰੇ ਪਿਆਰੇ ਲੋਕ ਚਾਹੀਦੇ ਸੀ ਬਸ ਤੇਰੇ ਨਾਲ ਮਿੱਠੇ ਮਿੱਠੇ ਉਹ ਕਰਨ ਵਾਲੇ ਇਹ ਸਾਈਕੋਲੋਜੀਕਲੀ ਇਫੈਕਟ ਹੈ ਕਬੂਤਰ ਖਰਗੋਸ਼ ਨੂੰ ਉਹ ਪਸੰਦ ਕਰਦਾ ਜੋ ਖੁਦ ਵੀ ਬਹੁਤ ਸਾਫਟ ਤੇ ਪਿਆਰੇ ਜਿਹੇ ਦਿਲ ਵਾਲਾ ਬੰਦਾ ਹੁੰਦਾ ਹੈ ਹੁਣ ਤੁਸੀਂ ਕਿੱਦਾਂ ਦੇ ਹੋ ਮੇਰੇ ਖਿਆਲ ਤੁਹਾਨੂੰ ਵੀ ਪਤਾ ਲੱਗ ਗਿਆ ਹੋਏਗਾ ਬਿਲਕੁਲ ਜਿੱਦਾਂ ਜਿੱਦਾਂ ਮੈਨੂੰ ਗੱਲਾਂ ਚੂਜ਼ ਕਰਨ ਗਈ ਹੈ ਮੈਨੂੰ ਲੱਗਦਾ ਤੁਸੀਂ ਵੀ ਆਪਦੇ ਮਾਈਂਡ ਦੇ ਵਿੱਚ ਉਹ ਚੀਜ਼ਾਂ ਸਿਲੈਕਟ ਕੀਤੀਆਂ ਹੋਣੀਆਂ ਆ ਕਿ ਜੇ ਮੈਨੂੰ ਕੋਈ ਚਾਬੀ ਚੂਜ਼ ਕਰਨ ਨੂੰ ਕਹਿੰਦਾ ਤਾਂ ਮੈਂ ਕਿਹੜੀ ਚਾਬੀ ਹੈ ਨਾ ਚੂਜ਼ ਕਰਦਾ ਜਾਂ ਮੈਂ ਕਿੱਦਾਂ ਦੇ ਘਰ ਦੇ ਵਿੱਚ ਰਹਿਣਾ ਪਸੰਦ ਕਰਦਾ ਜਾਂ ਕਰਦੀ ਹੈ ਨਾ ਜਾਂ ਕਿੱਦਾਂ ਦੇ ਪੰਛੀ ਜਾਂ ਹੈ ਨਾ ਐਨੀਮਲਸ ਜੁੜੇ ਸਿੰਬੋਲਿਕ ਸਿੰਬਲ ਹੁੰਦਾ ਹੈ ਠੀਕ ਹੈ ਸੋ ਗੱਲਾਂ ਬਹੁਤ ਹੈ ਨਾ ਸਾਨੂੰ ਆਪਣੇ ਬਾਰੇ ਪਤਾ ਲੱਗੀਆਂ ਸਾਡੇ ਆਪਣੇ ਸਰੀਰ ਬਾਰੇ ਪਤਾ ਲੱਗੀਆਂ ਜਿਹੜੀਆਂ ਸਾਨੂੰ ਪਹਿਲਾਂ ਕਦੇ ਨਹੀਂ ਪਤਾ ਸੀ ਇਦਾਂ ਦੇ ਬਹੁਤ ਹੋਰ ਗੂੜੇ ਰਹੱਸ ਹੈ ਆਪਾਂ ਅੱਧੇ ਘੰਟੇ ਦੇ ਵਿੱਚ ਸ਼ਾਇਦ ਉਹ ਪੂਰੇ ਰਹੱਸਿਆਂ ਦੇ ਉੱਪਰ ਪੜਦਾ ਨਹੀਂ ਬਿਲਕੁਲ ਨਹੀਂ ਚੱਕ ਸਕਦੇ ਪਰ ਫਿਰ ਵੀ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਜਾਂ ਜਿਹੜੀਆਂ ਤੁਹਾਨੂੰ ਪਹਿਲੀ ਵਾਰੀ ਸੁਣਨ ਨੂੰ ਮਿਲੀਆਂ ਹੋਣਗੀਆਂ ਜਾਂ ਪਹਿਲੀ ਵਾਰੀ ਤੁਸੀਂ ਸੁਣੀਆਂ ਤੇ ਮੈਨੂੰ ਲੱਗਦਾ ਕਿ ਹੁਣ ਉਹ ਚੀਜ਼ਾਂ ਦਾ ਤੁਸੀਂ ਵੀ ਧਿਆਨ ਰੱਖੋਗੇ ਜਿੱਦਾਂ ਕਿ ਅਸੀਂ ਕਿਹਾ ਸੀਗਾ ਕਿ ਦੋ ਤਰ੍ਹਾਂ ਦਾ ਰੋਣਾ ਹੁੰਦਾ ਹੈ ਹਨਾ ਦੁੱਖ ਦੇ ਵਿੱਚ ਰੋਂਦੇ ਆ ਇਹ ਸਭ ਸੋ ਇਹ ਚੀਜ਼ਾਂ ਜਿਹੜੀਆਂ ਇਹ ਮੈਨੂੰ ਲੱਗਦਾ ਬਹੁਤ ਕੁਝ ਜਿਹੜਾ ਹੈ ਤੁਹਾਨੂੰ ਸਿੱਖਣ ਨੂੰ ਮਿਲਿਆ ਹੋਏਗਾ ਹੋ ਸਕਦਾ ਹੈ ਸਾਡੀ ਵੈਲਿਊ ਦਾ ਵੀ ਪਤਾ ਕਰਦੇ ਹਾਂ ਤੇ ਹੋ ਸਕਦਾ ਕਿ ਤੁਹਾਡੇ ਕੋਲ ਵੀ ਇਹ ਸਾਰੀਆਂ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਹੋਣ ਬਹੁਤ ਸਾਰੀਆਂ ਚੀਜ਼ਾਂ ਹੋਣ ਹਨਾ ਬਹੁਤ ਸਾਰੀ ਨੌਲੇਜ ਹੋਈ ਜਿਹੜੀ ਤੁਸੀਂ ਸਾਡੇ ਨਾਲ ਜਿਹੜੀ ਹੈ ਉਹ ਸਾਂਝੀ ਕਰ ਸਕਦੇ ਹੋ ਉਹ ਸਾਂਝੀ ਕਿੱਦਾਂ ਕਰਨੀ ਹੈ ਤੁਸੀਂ ਸਾਰੇ ਜਾਣਦੇ ਹੋ info@justbroadcasting.com ਦੇ ਜ਼ਰੀਏ ਤੁਸੀਂ ਸਾਨੂੰ ਦੱਸ ਸਕਦੇ ਹੋ ਤੇ ਹੁਣ ਸਾਨੂੰ ਦੇ ਇਜਾਜ਼ਤ ਸਤਿ ਸ਼੍ਰੀ ਅਕਾਲ।